ਦੇਖੋ ਗੱਲ ਕੀ ਹੈ ਕਿ ਜਿਸਲੇ ਕਿਸੇ ਲੀਡਰ ਨੇ ਆਉਣਾ ਟਾਈਮ ਟੂ ਟਾਈਮ ਆਵੇ, ਸਾਨੂੰ ਪਤਾ ਹੋਵੇ ਵੀ ਇਸ ਲਈ ਆਉਣਾ ਕੋਈ, ਸਾਨੂੰ 15-20 ਮਿੰਟ ਅੱਧਾ ਘੰਟਾ ਪਹਿਲਾਂ ਅਸੀਂ ਪੂਰਾ ਕੋਪਰੇਟ ਕਰਨ ਨੂੰ ਤਿਆਰ ਹਾਂ। ਪਰ ਲੇਕਿਨ ਜੇ ਕਹੋ ਕਿ ਸਵੇਰ ਤੋਂ ਹੀ ਸਵੇਰੇ 9 ਵਜੇ ਦੇ ਆਏ ਹੋਏ ਹਾਂ, 9:30 ਵਜੇ ਦੇ ਸਵੇਰੇ 9 ਵਜੇ ਦੇ ਬਾਜ਼ਾਰ ਬੰਦ ਹੈਗਾ, ਬਾਜ਼ਾਰ ਬੰਦ ਦਾ ਮਾਹੌਲ ਰੱਖਿਆ ਹੋਇਆ, ਨਾ ਦੁਕਾਨ 'ਤੇ ਗਾਹਕ ਨੇ ਆਉਣਾ, ਨਾ ਕਿਸੇ ਨੇ ਆਉਣਾ, ਇਹ ਕੋਈ ਤਰੀਕਾ ਥੋੜ੍ਹੀ ਹੈਗਾ। ਕਿਸੇ ਦੁਕਾਨ 'ਤੇ ਤੁਸੀਂ ਆ ਕੇ ਅੱਗੇ ਪੋਲ ਲੱਗਾ ਅਤੇ ਉੱਥੇ ਸਰਕਾਰੀ ਪੋਲ, ਤੁਸੀਂ ਆਪਣੇ ਬੋਲ ਲਾ ਜਾਓ, ਐਡੇ ਐਡੇ ਵੱਡੇ ਦੁਕਾਨਾਂ ਦੀ ਦੁਕਾਨਾਂ ਹੀ ਲੁਕ ਜਾਣ। ਇਹ 'ਤੇ ਕੋਈ ਤਰੀਕਾ ਨਹੀਂ ਨਾ ਹੈਗਾ ਚੀਜ਼ ਦਾ, ਚੋਣ ਜ਼ਾਬਤਾ ਲੱਗਾ ਹੋਇਆ, ਹਰ ਚੀਜ਼ ਦਾ ਕੋਈ ਸਿਸਟਮ ਹੈ, ਕੋਈ ਸਿਸਟਮ ਨਾਲ ਕੰਮ ਕਰੋ, ਕੋਈ ਸਮਝ ਆਵੇ, ਕਿਸੇ ਨੂੰ ਤਕਲੀਫ ਨਾ ਹੋਵੇ। ਤੁਸੀਂ ਸਰਕਾਰ ਜੇ ਤੁਸੀਂ ਸਰਕਾਰ ਹੋ, ਤੁਸੀਂ ਇੱਥੇ ਦੇ ਨੁਮਾਇੰਦੇ ਤੁਹਾਨੂੰ ਚੁਣਿਆ ਗਿਆ, ਤੁਸੀਂ CM ਦੀ ਕੁਰਸੀ 'ਤੇ ਬੈਠੇ, ਤੁਹਾਨੂੰ ਸਾਰਾ ਚੀਜ਼ਾਂ ਦੇਖਣੀ ਚਾਹੀਦੀਆਂ ਵੀ ਦੁਕਾਨਦਾਰ ਦੁਖੀ ਤਾਂ ਨਹੀਂ ਹੈਗਾ, ਦੁਕਾਨਦਾਰ ਜੇ ਖੁਸ਼ਹਾਲ ਹੀ ਨਹੀਂ ਹੋਏਗਾ ਤਾਂ ਕਿੱਥੋਂ ਕਿਸੇ ਨਾਲ ਤੁਰੇਗਾ। ਅਤੇ ਚੋਣ ਜ਼ਾਬਤਾ ਲੱਗੀ ਹੋਈ ਹੈ ਜੀ, ਜਿੰਨੇ ਇੰਨੇ ਬੋਰਡ ਦੁਕਾਨਾਂ ਦੇ ਅੱਗੇ ਲਾਏ ਗਏ, ਤੁਹਾਨੂੰ ਲੱਗਦਾ ਨਹੀਂ ਵੀ ਕਿਤੇ ਨਾ ਕਿਤੇ ਚੋਣ ਕਮਿਸ਼ਨ ਦੇ ਜਿਹੜੇ ਪਾਲਣ ਜਿਹੜਾ ਕਰਨਾ ਚਾਹੀਦਾ ਸੀ ਉਹ ਨਹੀਂ ਹੋ ਰਹੇ, ਉਲੰਘਣਾ ਹੋ ਰਹੀ ਹੈ? ਦੇਖੋ ਉਹ ਤਾਂ ਤੁਹਾਡੇ ਸਾਹਮਣੇ ਹੈ ਜੀ, ਉਹ ਤਾਂ ਉਹ ਆਏ ਹੋਏ ਜੀ ਅਫਸਰ ਲੋਕ ਤਾਂ ਆਏ ਹੋਏ, ਲੁਹਾ ਰਹੇ ਆ, ਬਕਾਇਦਾ ਅਜੇ ਕੀ ਉਹਨਾਂ ਨੇ ਲੰਘਣਾ CM ਸਾਹਿਬ ਨੇ, ਪਰ ਲੇਕਿਨ ਫਿਰ ਵੀ ਉਹ ਲਥਵਾ ਰਹੇ ਆ, ਉਹਨਾਂ ਨੂੰ ਖੁਦ ਅੰਦਰੋਂ ਚਾਨਣਾ ਕਿ ਕੰਮ ਗਲਤ ਹੋਇਆ। ਸਾਡੇ ਮੂੰਹ ਜ਼ਰੂਰ ਕਹਿਣਾ ਵੀ ਇਹੀ ਗਲਤ ਕਹੀ ਹੈ, ਗਲਤ ਚੀਜ਼ ਨੂੰ ਗਲਤੀ ਕਹਿਣਾ ਕਿਸੇ ਨੂੰ ਕਹਿ ਲਓ। ਦੇਖੋ ਦੁਕਾਨਦਾਰੀ ਸਭ ਤੋਂ ਪਹਿਲੀ ਤੇ ਗੱਲ ਹੈ ਕਿ ਜਿਸ ਲਈ ਦਹਿਸ਼ਤ ਦਾ ਮਾਹੌਲ ਬਣ ਜਾਂਦਾ ਨਾ, ਹਾਂਜੀ ਕੀ ਹੈ ਜੀ ਅੱਜ ਫਲਾਣੇ ਲੀਡਰ ਨੇ ਆਉਣਾ, ਧਮਕਾਣੇ ਲੀਡਰ ਨੇ ਆਉਣਾ, ਗਾਹਕ ਘਰੋਂ ਹੀ ਨਹੀਂ ਨਿਕਲਦਾ, ਉਸ ਸਮੇਂ ਦੇ ਸਾਨੂੰ ਜਾਣਾ ਹੀ ਉੱਥੋਂ ਤੱਕ ਮੁਸ਼ਕਲ ਹੋ ਜਾਣਾ, ਔਰ ਆਮ ਪਬਲਿਕ ਵਾਸਤੇ ਇੰਨੀ ਕੁ ਮੁਸ਼ਕਲ ਹੋ ਜਾਂਦੀ ਹੈ ਕਿ ਹਰ ਕੋਈ ਹਿਸਾਬ ਲਗਾ ਲੈਂਦਾ ਕਿ ਕੀ ਹਾਲ ਬਣਿਆ ਆ। ਮੋਰ ਓਵਰ ਜਿਸ ਲਿਆਉਂਦੇ ਅੰਦਰ ਆ ਬਾਜ਼ਾਰ ਵਿੱਚ ਬੈਰੀਕੇਡ ਬਣਾਏ ਹੋਏ ਨੇ, ਇਹ ਟ੍ਰੈਫਿਕ ਨੂੰ ਕਿਉਂ ਇਸ ਤਰ੍ਹਾਂ ਡਿਸਟਰਬ ਕੀਤਾ ਜਾਂਦਾ, ਜਗ੍ਹਾ ਜਗ੍ਹਾ 'ਤੇ ਬੋਰਡ ਲਗਾਏ ਹੋਏ ਨੇ, ਇਹ ਲਗਾਉਣੇ ਅਲਾਊ ਹੈਗੇ ਆ, ਆਮ ਆਦਮੀ ਲਾਵੇ ਤਾਂ ਉਹਨੂੰ ਤਾਂ ਪੈਨਲਟੀ ਲਾਉਂਦੇ ਨੇ, ਲਾ ਕੇ ਲੈ ਜਾਂਦੇ, ਇਹ ਸਰਕਾਰ ਕਿਉਂ ਲਾਉਂਦੀ ਹੈ? ਜੇ ਸਰਕਾਰ ਕਰਕੇ ਲਾਉਂਦੇ ਨੇ ਤਾਂ ਸਰਕਾਰ ਨੂੰ ਪਹਿਲੇ ਸਭ ਤੋਂ ਕਾਨੂੰਨ ਦਾ ਆਪ ਪਾਲਣ ਕਰਨਾ ਚਾਹੀਦਾ, ਬਾਕੀ ਲੋਕਾਂ ਨੂੰ ਤਾਂ ਬਾਅਦ 'ਚ ਕਰਵਾਏਗੀ ਨਾ, ਅਤੇ ਜੇ ਮੈਂ ਆਪ ਹੀ ਨਹੀਂ ਕਰਾਂਗਾ ਤਾਂ ਕਿਸੇ ਨੂੰ ਕੀ ਕਵਾਂਗਾ? ਇਸ ਵਾਸਤੇ ਕਮ ਸੇ ਕਮ ਜਿਹੜਾ ਕੋਡ ਆਫ ਕੰਡਕਟ ਲੱਗਾ ਦਾ ਉਹਨੂੰ ਤਾਂ ਅਸੀਂ ਓਨਰ ਕਰੀਏ, ਬਾਅਦ ਦੇ ਵਿੱਚ ਕਹਿੰਦੇ ਜੀ ਇਸ ਤਰ੍ਹਾਂ ਹੋ ਗਿਆ ਉਸ ਤਰ੍ਹਾਂ ਹੋ ਗਿਆ, ਕਿਉਂ ਹੁੰਦਾ? ਕਿਉਂਕਿ ਅਸੀਂ ਕਾਨੂੰਨ ਨੂੰ ਮੰਨਦੇ ਨਹੀਂ। ਦੁਕਾਨਦਾਰੀ 'ਚ ਕਿੰਨਾ ਕੁ ਪ੍ਰਭਾਵ ਆ ਦਿੱਤੀ ਆ ਜੀ? ਦੁਕਾਨਦਾਰੀ ਤੁਸੀਂ ਘੁੰਮ ਕੇ ਦੇਖ ਲਓ, ਕਿਸੇ ਵੀ ਦੁਕਾਨ 'ਤੇ ਗਾਹਕ ਨਜ਼ਰ ਆਉਂਦਾ, ਗਾਹਕ ਹੈਗਾ ਹੀ ਨਹੀਂ, ਐਟਮੋਸਫੀਅਰ ਹੀ ਇਹੋ ਜਿਹਾ ਬਣ ਗਿਆ, ਗਾਹਕ ਘਰੋਂ ਹੀ ਨਹੀਂ ਨਿਕਲਦਾ। ਇਸ ਵਾਸਤੇ ਮੈਂ ਤਾਂ ਕਹਿੰਦਾ ਲੀਡਰਾਂ ਨੂੰ ਕਮ ਸੇ ਕਮ ਆਉਣਾ ਹੀ ਨਹੀਂ ਚਾਹੀਦਾ। ਇਹ ਜਿਹੜੇ ਬੋਰਡ ਬਾਜ਼ਾਰ 'ਚ ਪੂਰੇ ਭਰੇ ਆ ਜੀ, ਭਗਵੰਤ ਮਾਨ ਦੇ ਅਤੇ ਹੋਰ ਮੰਤਰੀਆਂ, ਸਾਰੇ ਬੋਰਡ ਸਾਰੇ ਇਲੀਗਲ ਨੇ, ਕੋਈ ਇਹਦੀ ਪਰਮਿਸ਼ਨ ਨਹੀਂ, ਕੋਈ ਕੁਝ ਨਹੀਂ। ਹਾਂ ਵੀ ਠੀਕ ਹੈ, ਮਾਈਟ ਇਜ਼ ਰਾਈਟ, ਮੈਂ ਜੋ ਮਰਜ਼ੀ ਕਰ ਲਾਂ, ਮੈਨੂੰ ਪੁੱਛਣ ਵਾਲਾ ਕੋਈ ਨਹੀਂ। ਇਹ ਇਸ ਚੀਜ਼ ਨੂੰ ਫੋਲੋ ਕਰ ਰਹੇ ਨੇ, ਕਿਉਂਕਿ ਜਿਹਦੀ ਸਰਕਾਰ ਹੈ ਉਹ ਜੋ ਮਰਜ਼ੀ ਕਰੀ ਜਾਵੇ, ਪਰ ਨਹੀਂ, ਦੇਖੋ ਡੈਮੋਕ੍ਰੇਸੀ ਹੈ, ਡੈਮੋਕ੍ਰੇਸੀ 'ਚ ਸਭ ਦਾ ਰਾਈਟ ਬਰਾਬਰ ਹੈ, CM ਵੀ ਉਸੇ ਤਰ੍ਹਾਂ ਅਤੇ PM ਵੀ ਉਸੇ ਤਰ੍ਹਾਂ ਅਤੇ ਆਮ ਇੱਕ PN ਵੀ ਉਸੇ ਤਰ੍ਹਾਂ, ਸਾਰਿਆਂ ਦਾ ਰਾਈਟ ਸੇਮ। ਨਹੀਂ, ਸਾਨੂੰ ਕੋਈ ਜਾਣਕਾਰੀ ਨਹੀਂ ਹੈਗੀ। ਦੇਖੋ ਜੀ, ਸਭ ਤੋਂ ਪਹਿਲਾਂ ਜੈ ਸ਼੍ਰੀ ਰਾਮ ਜਾਂ ਜੈ ਸ਼੍ਰੀ ਰਾਮ, ਮੈਂ ਹੈਪੀ ਵੇਰਕਾ ਅੰਮ੍ਰਿਤਸਰ ਤੋਂ। ਦੇਖੋ ਜੀ, ਮਾਨਯੋਗ ਭਗਵੰਤ ਮਾਨ ਮੁੱਖ ਮੰਤਰੀ ਸਾਡੇ ਹਾਲ ਗੇਟ ਵਿਖੇ ਆ ਰਹੇ ਆ। ਦੇਖੋ, ਪਹਿਲਾਂ ਤਾਂ ਇਹਨਾਂ ਨੇ ਪੁਲਿਸ ਆਪਣਾ ਇਕੱਠੇ ਹੋ ਕੇ ਰਸਤਾ ਇਹ ਬਲੋਕ ਕਰ ਦਿੱਤਾ ਵਾ। ਅਸੀਂ ਦੁਕਾਨਦਾਰ, ਦੇਖੋ ਇੱਕ ਗੱਲ ਆ, ਇੱਕ ਰੇਹੜੀਆਂ ਚੁਕਾ ਦਿੱਤੀਆਂ, ਇੱਕ ਗਰੀਬ ਦਾ ਚੁਕਾ ਤਾ। ਜੇ ਮਹੀਨੇ ਦੇ ਵਿੱਚ ਭਗਵੰਤ ਮਾਨ ਇੱਥੇ 4 ਵਾਰੀ ਆ ਜਾਂਦਾ ਵਾ, ਹੈ ਨਾ, 4 ਵਾਰੀ, ਤਾਂ ਦੇਖੋ ਜੀ ਉਹ ਕਿੱਥੇ ਜਾਣਗੇ? ਗਰੀਬਾਂ ਨੂੰ ਕੀ ਆ? ਗਰੀਬਾਂ ਦੀ ਇਹੀ ਰੋਟੀ ਆ, ਇਹੀ ਸਭ ਕੁਛ ਆ, ਇਹੀ ਰਿਜਕ ਆ। ਗਾਹਕਦਾਰੀ ਬੰਦ ਹੋ ਗਈ ਆ, ਮਤਲਬ ਲੱਖਾਂ ਰੁਪਇਆਂ ਦਾ ਪੂਰੇ ਇਸ ਦੁਕਾਨਦਾਰਾਂ ਨੂੰ ਨੁਕਸਾਨ ਹੋ ਰਿਹਾ ਵਾ ਜੀ।
ਜਿਹੜੀਆਂ ਤਿਆਰੀਆਂ ਪੁਲਿਸ ਵੱਲੋਂ ਕੀਤੀਆਂ ਗਈਆਂ, ਇਹ ਦੁਕਾਨਦਾਰਾਂ ਵੱਲੋਂ ਕੀ ਕਿਹਾ ਗਿਆ ਵੀ ਬੰਦ ਰੱਖੋ ਦੁਕਾਨਾਂ ਜਾਂ ਦੇਖੋ ਜੀ ਆਵਾਜਾਈ ਰੋਕੀ ਗਈ? ਦੇਖੋ ਜੀ ਅਲਟੀਮੇਟਮ ਇਹੋ ਜਿਹਾ ਕੋਈ ਜਾਰੀ ਨਹੀਂ ਕੀਤਾ ਗਿਆ ਇਹਨਾਂ ਵੱਲੋਂ, ਨਾ ਇਹਨਾਂ ਵੱਲੋਂ ਕਹੇਗਾ ਦੁਕਾਨਾਂ ਬੰਦ ਕਰੋ, ਬਸ ਇੰਨਾ ਕਿਹਾ ਵੀ ਜਿਹੜੀ ਆਵਾਜਾਈ ਨੇ ਠੱਪ ਕਰਤੀ ਆ, ਕੋਈ ਗੱਡੀ ਕੋਈ ਬਾਈਕ ਕੋਈ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ, ਸਾਰਾ ਬੰਦ ਕੀਤਾ, ਉੱਥੇ ਇੱਥੇ ਨਾਕਾ ਲਾਤਾ ਵਾ, ਇੱਥੋਂ ਫਲੈਗ ਮਾਰਚ ਕੱਢਿਆ ਜਾ ਰਿਹਾ ਵਾ ਵੀ ਇਹੋ ਜਿਹੀ ਮਤਲਬ ਰਸਤਾ ਹੀ ਬਲੋਕ ਕਰਤਾ, ਮਤਲਬ ਆਮ ਪਬਲਿਕ ਜਿਹੜਾ ਆਮ ਬੰਦੇ ਦਾ ਆਉਣਾ ਜਾਣਾ ਇੱਥੇ ਬੰਦ ਕੀਤਾ ਆ ਵੀ ਦੇਖੋ ਜੀ ਗਾਹਕਦਾਰੀ ਤੁਸੀਂ ਆਮ ਲਾ ਲਓ, ਜਿਹਨਾਂ ਨੇ ਆਉਣਾ ਵਾ ਵਗੈਰਾ ਗਾਹਕਦਾਰੀ ਬੰਦ ਹੋ ਚੁੱਕੀ ਆ, ਸਾਡੀ ਮਤਲਬ ਇੱਕ ਸਾਡੀ ਰੋਟੀ ਬੰਦ ਕੀਤੀ, ਮੰਨ ਲਓ ਮਹੀਨੇ 'ਚ 3-4 ਵਾਰੀ, ਕੱਲ੍ਹ ਭਗਵੰਤ ਮਾਨ ਫਿਰ ਸਾਨੂੰ ਕੀ ਸਾਡੇ ਫਿਰ ਤਾਂ ਸਾਨੂੰ ਤਾਂ ਘਰੇ ਬਹਿਣ ਵਾਲਾ ਹੀ ਕੰਮ ਆ, ਇਹਨਾਂ ਅਸੀਂ ਘਰੋਂ ਬਾਹਰ ਹੀ ਨਾ ਨਿਕਲੀਏ, ਮਤਲਬ ਇਹਦੇ 'ਚ ਇੱਕ ਚੋਣ ਜਾਬਤਾ ਲੱਗੀ ਆ, ਚੋਣ ਇਹਦੇ ਵਿੱਚ ਮੈਨੂੰ ਇਹ ਸਮਝ ਨਹੀਂ ਆ ਰਹੀ ਭਗਵੰਤ ਮਾਨ ਆ ਰਹੇ ਇਹ 'ਚ ਸਾਨੂੰ ਕੀ ਬੈਨੀਫਿਟ ਹੋ ਰਿਹਾ ਵਾ, ਜਾਂ ਤਾਂ ਸਾਡੀ ਰੋਟੀ ਬੰਦ ਕਰ ਰਹੇ ਨੇ, ਮਤਲਬ ਆਮ ਲੋਕਾਂ ਨੂੰ ਕੀ ਫਾਇਦਾ ਵਾ, ਇੱਕ ਨਮਸਤਕ ਹਰਿਮੰਦਰ ਸਾਹਿਬ ਸ਼੍ਰੀ ਹਰਿਮੰਦਰ ਸਾਹਿਬ ਵਿਖੇ ਨਮਸਤਕ ਹੋਣ ਜਾ ਰਹੇ ਨੇ, ਇੱਥੇ ਮੋਸਟਲੀ ਇੱਥੇ ਆਉਣ ਦਾ ਕਾਰਨ ਇਹ ਤਾਂ ਨਮਸਤਕ ਹੋਣਗੇ, ਕੋਈ ਆਪਣੀਆਂ ਮਾਫੀਆਂ ਮੰਗਣਗੇ ਵਗੈਰਾ, ਪਰ ਲੇਕਿਨ ਆਮ ਪਬਲਿਕ ਨੂੰ ਪਰੇਸ਼ਾਨੀ ਆਉਂਦਾ ਕਾਰਨ ਮੈਂ ਇਹ ਸਵਾਲ ਪੁੱਛਦਾ ਮਾਨਯੋਗ ਭਗਵੰਤ ਸਾਹਿਬ ਨੂੰ ਵੀ ਆਮ ਲੋਕਾਂ ਨੂੰ ਕਿਉਂ ਪਰੇਸ਼ਾਨੀ ਇਸ ਚੀਜ਼ ਦਾ ਸਾਹਮਣਾ ਕਰਨਾ ਪੈ ਰਿਹਾ ਜੀ? ਦੁਕਾਨਦਾਰਾਂ ਨੂੰ ਕਿੰਨੀ ਕੁ ਮੁਸ਼ਕਲ ਆ ਰਹੀ ਹੈ? ਦੇਖੋ ਜੀ ਬਹੁਤ ਹੀ ਜ਼ਿਆਦਾ ਮੁਸ਼ਕਲ ਹੈ, ਪਹਿਲੀ ਗੱਲ ਤਾਂ ਸੀਜ਼ਨ ਆਊਟ ਆ, ਸੀਜ਼ਨ ਆਊਟ ਵਿੱਚ ਜਿਹੜੀ ਮਾੜੀ ਮੋਟੀ ਗਾਹਕਦਾਰੀ ਚੱਲ ਰਹੀ ਉਹ ਵੀ ਬੰਦ ਹੋ ਗਈ ਹੈ ਜੀ ਇਹਨਾਂ ਦੇ ਆਉਣ ਦੇ ਨਾਲ ਜੀ। ਮੇਰਾ ਨਾਂ ਸੁਰੇਸ਼ ਰਾਣਾ ਜੀ ਹੈ, ਠੀਕ ਹੈ, ਅਤੇ ਪਹਿਲੀ ਗੱਲ ਤਾਂ ਹੈਗੀ ਇਲੈਕਸ਼ਨ ਹੋ ਰਹੇ ਆ ਪਰ ਪਬਲਿਕ ਨੂੰ ਕਿਉਂ ਤੰਗ ਕੀਤਾ ਜਾ ਰਿਹਾ, ਲੋਕ ਕਾਰੋਬਾਰ ਕਰਨਗੇ ਫਿਰ ਰੋਟੀ ਪਾਣੀ ਖਾਣਗੇ, ਅਗਰ ਮਹਿੰਗਾਈ ਥੋੜ੍ਹੀ ਜਿਹੀ ਅੱਗੇ ਇੰਨੀ ਮਹਿੰਗਾਈ ਲੋਕਾਂ ਦਾ ਗੁਜ਼ਾਰਾ ਨਹੀਂ ਹੋ ਰਿਹਾ ਭਾਅ ਜੀ, ਔਰ ਜਦੋਂ ਦਾ ਕਹਿੰਦਾ ਮਤਲਬ ਵੇਖੋ ਇਹ ਤਾਂ ਤਾਨਾਸ਼ਾਹੀ ਹੋ ਗਈ ਨਾ, ਤੁਸੀਂ ਸਾਰਾ ਬਾਜ਼ਾਰ ਹੀ ਕਹਿੰਦਾ ਮਤਲਬ ਪੋਸਟਾਂ ਨਾਲ ਭਰਦਾ ਵਾ, ਬੈਨਰਾਂ ਨਾਲ ਭਰਦਾ ਵਾ ਕਿ ਬੈਨਰ ਲਵਾਉਣ ਦਾ ਵੋਟਾਂ ਪੈਣੀਆਂ ਤੁਹਾਨੂੰ, ਦੁਕਾਨਦਾਰੀ 'ਚ ਭਾਈ ਖਤਮ ਹੀ ਤੀ, ਵੇਖ ਲਿਆ ਬਾਜ਼ਾਰ ਬੰਦ ਪਿਆ ਸਾਰਾ, ਦੁਕਾਨਦਾਰੀ ਅੱਜ ਦੀ ਛੁੱਟੀ ਸਮਝ ਤੁਸੀਂ, ਅੱਜ ਸੰਡੇ ਬਣਾਇਆ ਜਾਏਗਾ, ਅੱਜ ਦੁਕਾਨਦਾਰਾਂ ਵਾਸਤੇ ਸੰਡੇ ਅੱਜ ਵਰਕਿੰਗ ਡੇ ਨਹੀਂ ਗਾ। ਕਿੰਨਾ ਕੁ ਨੁਕਸਾਨ ਹੋਇਆ ਜੀ? ਨੁਕਸਾਨ ਦੇਖੋ ਦੁਕਾਨਦਾਰ ਦਾ, ਵੇਖੋ ਕਿਸੇ ਸੇਲ 50 ਕਿਸੇ 1,00,000 ਰੁਪਿਆ ਸੇਲ ਹੈ, ਕਿਸੇ ਦੀ ਕਿਸੇ ਦੀ 20 ਆ, ਕਿਸੇ 25,000 ਹੈ, ਚਲੋ ਘੱਟ ਤੋਂ ਘੱਟ ਲੈ ਕੇ ਚਲੋ ਤੁਸੀਂ 2,000 ਦਿਹਾੜੀ 'ਤੇ ਟੁੱਟੇ ਟੁੱਟੇ ਬੰਦੇ ਦੁਕਾਨ ਦਾ ਮੰਤਰੀ ਆਉਣ ਨਾਲ ਦੁਕਾਨਦਾਰੀ ਦਾ ਬੜਾ ਬੇੜਾ ਗਰਕ ਹੋਇਆ, ਮੰਤਰੀ ਆਉਣ ਨਾਲ ਬੇੜਾ ਕਿੰਨਾ ਕੁ ਹੋਇਆ, ਮੰਤਰੀ ਦੇ ਆਉਣ ਨਾਲ ਮੰਤਰੀ ਸਾਹਿਬ ਆਉਂਦੇ ਤੁਸੀਂ ਮੱਥਾ ਟੇਕਣਾ, ਹਰਿਮੰਦਰ ਸਾਹਿਬ ਫਿਰ ਮਨ ਨਾਲ ਜਾਂਦੇ ਮੱਥਾ ਟੇਕਦੇ ਤੇ ਫਿਰ ਘਰ 'ਚ ਜਾਂਦੇ। ਨਹੀਂ ਸਰਕਾਰ ਦੇ ਦਾਅਵੇ ਤਾਂ ਕਹੇ, ਸਰਕਾਰ ਤਾਂ ਕਹਿੰਦੀ ਵੀ ਪੰਜਾਬ ਤਰੱਕੀ ਜਾਈ, ਪੰਜਾਬ ਜਿੰਨੀ ਤਰੱਕੀ ਜੀ ਤੁਸੀਂ ਵੇਖ ਲਿਆ ਭਾਅ ਜੀ, ਪੰਜਾਬ 'ਚ ਜਿੰਨੀ ਇਹ ਮਾਨ ਸਰਕਾਰ ਗਰੀਬੀ ਆਈ ਆ ਇਹ ਅੱਜ ਤੱਕ ਕਦੀ ਕਿਸੇ ਨਹੀਂ ਵੇਖੀ, ਕੋਈ ਕਾਰੋਬਾਰ ਨਹੀਂ ਗਾ, ਕੁਛ ਨਹੀਂ ਗਾ, ਜਿੰਨਾ ਕਹਿੰਦਾ ਉਹ ਕ੍ਰਾਈਮ ਹੁਣ ਹੋ ਰਿਹਾ ਵਾ ਅੱਜ ਤੱਕ ਕਦੀ ਹੋਇਆ ਨਹੀਂ ਪਹਿਲੇ ਕਦੇ। ਮਾਨ ਸਰਕਾਰਾਂ ਦੀ ਆਮ ਆਦਮੀ ਸਰਕਾਰ ਆਮ ਲੋਕਾਂ ਦੀ ਤੁਹਾਨੂੰ ਕੀ ਲੱਗਦਾ ਜੀ? ਇਹ ਭਾਈ ਆਮ ਲੋਕਾਂ ਦੀ ਸਰਕਾਰ ਕਿੱਥੇ ਗਈ ਹੈ, ਇਹ ਸਰਕਾਰ ਤੇ ਕਹਿੰਦਾ ਮਤਲਬ ਜਿਹੜੀ ਹੈਗੀ ਆ ਇਹ ਜਿਹੜੀ ਸਰਕਾਰ ਰਲੀ ਮਿਲੀ ਸਰਕਾਰ ਜਿਹੜੀ ਹੈਗੀ ਹੈ ਇਹ ਆਮ ਨਹੀਂ ਹੈਗੀ ਸਰਕਾਰ, ਇਹ ਸਾਰਾ ਗਲਤ ਸਰਕਾਰ ਹੈ, ਕਰਜ਼ੇ ਦਾ ਕਰਜ਼ਾ ਲਈ ਜਾਂਦੀ ਹੈ, ਨਾ ਤਨਖਾਹਾਂ ਪਾ ਰਹੀਆਂ। ਲੋਕਾਂ ਨੇ ਨਵੀਂ ਸਰਕਾਰ ਚੁਣੀ, ਨਵਾਂ ਬਦਲਾਅ ਆਵੇਗਾ, ਤੁਹਾਨੂੰ ਕੀ ਲੱਗਦਾ ਜੀ? ਨਵਾਂ ਬਦਲਾਅ ਹੋਇਆ ਹੋਇਆ, ਮਹਿੰਗਾਈ ਬਹੁਤ ਜ਼ਿਆਦਾ ਕਰਤੀ ਇਹਨਾਂ ਨੇ, ਤਨਖਾਹਾਂ ਮੁਲਾਜ਼ਮਾਂ ਦੀਆਂ ਮਿਲਦੀਆਂ ਨਹੀਂ ਪਈਆਂ, ਕਾਰਪੋਰੇਸ਼ਨ 'ਚ ਕਿਸੇ ਨੂੰ ਪਿਆ ਨਹੀਂ ਮਿਲਦੇ ਆ, ਉੱਧਰੋਂ ਇੰਨੀ ਕਣਕ ਖਰਾਬ ਹੋ ਗਈ ਆ, ਇੰਨਾ ਦਾਣਾ ਮੰਡੀ ਦਾਣਾ ਖਰਾਬ ਹੋ ਗਿਆ ਵਾ, ਆਟਾ ਹੋਰ ਮਹਿੰਗਾ ਹੋ ਜਾਣਾ ਵਾ, ਜਿੰਨਾ ਸਮਾਨ ਜਿੰਨਾ ਵੀ ਕਹਿੰਦਾ ਮਤਲਬ ਫਸਲ ਖਰਾਬ ਹੋਈ ਆ, ਇਹ ਕਹਿੰਦਾ ਮਤਲਬ ਚੀਜ਼ ਹੈਗੀ ਆ ਵੀ ਮਹਿੰਗਾਈ ਵਧਣ ਦਾ ਕਾਰਨ ਹੈ। ਸਰਕਾਰੀ ਕੰਮ ਨਹੀਂ ਪਿਆ ਨਾ ਪਾਓ ਕੰਮ।